ਨੰਬਰ 11 ਜੀ, ਮੇਰੇ ਫਾਦਰ ਸਾਹਿਬ ਕੌਂਸਲਰ ਹੈ ਜੀ ਵਾਰਡ ਦੇ 11 ਨੰਬਰ ਵਾਰਡ ਦੇ ਜੀ। तो ਤੁਸੀਂ ਇਹ ਰਾਹਤ ਸਮੱਗਰੀ ਪਿੰਡ 'ਚ ਲੈ ਕੇ ਜਾ ਰਹੇ ਹੋ, 7-8 ਕਿਲੋਮੀਟਰ ਦੂਰ ਜਾ ਰਹੇ ਹੋ ਤੁਸੀਂ। ਹਾਂਜੀ ਹਾਂਜੀ ਹਾਂਜੀ, ਅਸੀਂ ਸਵੇਰ ਦੇ ਲੱਗੇ ਹੋਏ ਹਾਂ ਜੀ, ਵੋਟ ਰਾਹੀਂ ਪਿੰਡਾਂ 'ਚ ਲੈ ਕੇ ਜਾਂਦੇ ਹਾਂ ਜੀ, ਉੱਥੇ ਤਾਜ਼ੇ ਪਰੌਂਠੇ ਆਲੂ ਵਾਲੇ ਬਣਵਾ ਕੇ ਜੀ ਤੇ ਪਿੰਡ ਦੇ ਲੋਕਾਂ ਤੱਕ ਪਹੁੰਚ ਕਰਦੇ ਹਾਂ ਜੀ। ਪਹੁੰਚ ਕਰਦੇ ਹੋ। ਹਾਂਜੀ। ਤਾਂ ਹੁਣ ਤੱਕ ਤੁਸੀਂ ਕਿੰਨੇ ਗੇੜੇ ਲਗਾ ਦਿੱਤੇ ਨਾਲ ਜੀ? ਪਹਿਲਾਂ ਤਾਂ ਵਾਰਡ ਦੇ ਲਾਏ ਜੀ, ਇਹ ਪਿੰਡ ਦਾ ਦੂਜਾ ਗੇੜਾ ਜੀ, ਸਾਧੂ ਵਾਲਾ ਫੂਡ ਮੰਡੀ ਦਾ ਜੀ। ਬਿਲਕੁਲ ਪਾਣੀ ਦੀ ਗਹਿਰਾਈ ਵੀ ਦਿਖਾਈ ਜਾਵੇ, ਦੇਖ ਸਕਦੇ ਹੋ। ਅੱਛਾ, ਤੁਹਾਡਾ ਹੁਣ ਤੀਜਾ ਚੌਥਾ ਗੇੜਾ ਹੈ ਜੀ? ਹਾਂਜੀ ਹਾਂਜੀ। तो ਕਿੰਨੀ ਕੁ ਰਾਹਤ ਸਮੱਗਰੀ ਤੁਸੀਂ ਵੰਡ ਦਿੱਤੀ? ਸਾਨੂੰ ਅੱਜ ਤੀਜਾ ਦਿਨ ਹੋ ਗਿਆ ਜੀ ਰਾਹਤ ਸਮੱਗਰੀ ਬਣ ਜਾਣੀ ਜੀ, ਤੇ ਜਦੋਂ ਤੱਕ ਪਰਮਾਤਮਾ ਦੀ ਕਿਰਪਾ ਹੋਵੇਗੀ ਉਦੋਂ ਤੱਕ ਜਾਰੀ